ਵੀ ਹਿੰਦੁਸਤਾਨ ਦੀ ਅੰਬੈਸੀ ਕੋ ਕਹੋ। ਹਿੰਦੁਸਤਾਨ ਦੀ ਅੰਬੈਸੀ ਨੇ ਗਰੰਟੀ ਨਹੀਂ ਚੱਕੀ ਤੇ ਲੋਕਾਂ ਪਹੁੰਚਾਉਣਾ ਪਊ। ਮੈਂ ਚਲੋ ਸਮਾਰਟ ਪੰਜਾਬੀ ਦੇਖ ਰਹੀ ਸਾਰੀ ਓੜੀਸ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਬਹੁਤ ਬਹੁਤ ਸਵਾਗਤ ਹੈ ਜੀ ਦੋਸਤੋ ਤੁਹਾਡਾ ਸਾਡੇ ਚੈਨਲ ਦੇ ਵਿੱਚ। ਦੋਸਤੋ ਆਪਾਂ ਸਾਰੇ ਬੱਬੂ ਮਾਨ ਸਾਹਿਬ ਜੀ ਦੇ ਗਾਣੇ ਤਾਂ ਸੁਣਦੇ ਹਾਂ, ਪਰ ਦੋਸਤੋ ਅੱਜ ਜੋ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ ਉਸ ਦੇ ਬਾਰੇ ਤੁਹਾਨੂੰ ਸ਼ਾਇਦ ਹੀ ਪਤਾ ਹੋਵੇ। ਦੋਸਤੋ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਬੱਬੂ ਮਾਨ ਸਾਹਿਬ ਜੀ ਨੂੰ ਕਿਉਂ ਜਾਣਾ ਪਿਆ ਸੀ ਜੇਲ੍ਹ, ਐਡੇ ਵੱਡੇ ਕਲਾਕਾਰ ਨੇ ਕੀ ਕੀਤਾ ਕਿ ਜਿਸ ਦੇ ਕਰਕੇ ਉਸ ਨੂੰ ਜੇਲ੍ਹ ਵਿੱਚ ਰੱਖਿਆ ਗਿਆ। ਤੇ ਦੋਸਤੋ ਇਹ ਸਭ ਜਾਣਨ ਲਈ ਤੁਸੀਂ ਸਾਡੇ ਵੀਡੀਓ ਦੇ ਨਾਲ ਆਖਰੀ ਤੱਕ ਬਣੇ ਰਹਿਣਾ ਹੈ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਲੱਗੇ ਬੈਲ ਦੇ ਆਈਕਨ ਦਬਾ ਲਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦੇਣਾ ਆਪਣੇ ਦੋਸਤਾਂ ਮਿੱਤਰਾਂ ਨਾਲ। ਤੇ ਦੋਸਤੋ ਬੱਬੂ ਮਾਨ ਸਾਹਿਬ ਜੀ ਪੰਜਾਬੀ ਇੰਡਸਟਰੀ ਦੇ ਕਿੰਗ ਅਖਵਾਉਂਦੇ ਨੇ, ਤੇ ਇਦਾਂ ਦਾ ਉਹਨਾਂ ਨੇ ਕੀ ਕਰਤਾ ਕਿ ਜਿਸ ਦੇ ਕਾਰਨ ਉਹਨਾਂ ਨੂੰ ਜੇਲ੍ਹ ਵਿੱਚ ਰੱਖਿਆ ਗਿਆ। ਦੋਸਤੋ ਦਰਅਸਲ ਗੱਲ ਇਦਾਂ ਹੀ ਕਿ ਬੱਬੂ ਮਾਨ ਸਾਹਿਬ ਜੀ ਆਪਣਾ ਸ਼ੋਅ ਲਾਉਣ ਗਏ ਸੀ ਫਿਲੀਪੀਨ। ਦੋਸਤੋ ਫਿਲੀਪੀਨ ਇੱਕ ਬਹੁਤ ਸੋਹਣੀ ਕੰਟਰੀ ਆ, ਤੇ ਜਿਸ ਦੇ ਬਾਰੇ ਬੱਬੂ ਮਾਨ ਸਾਹਿਬ ਜੀ ਨੇ ਵੀ ਕਿਹਾ ਸੀ ਕਿ ਫਿਲੀਪੀਨ ਕੰਟਰੀ ਬਹੁਤ ਸੋਹਣੀ ਆ। ਤੇ ਦੋਸਤੋ ਜਦੋਂ ਬੱਬੂ ਮਾਨ ਸਾਹਿਬ ਜੀ ਉੱਥੇ ਸ਼ੋਅ ਲਾਉਣ ਗਏ ਤਾਂ ਉੱਥੇ ਉਹਨਾਂ ਨੂੰ ਅਰੈਸਟ ਕਰ ਲਿਆ ਗਿਆ। ਇਹ ਕਿਉਂ ਅਰੈਸਟ ਕਰ ਲਿਆ ਗਿਆ ਦੋਸਤੋ? ਦਰਅਸਲ ਇਦਾਂ ਹੁੰਦਾ ਹੈ ਕਿ ਜਦੋਂ ਵੀ ਕੋਈ ਪੰਜਾਬੀ ਸਿੰਗਰ ਆਪਣਾ ਸ਼ੋਅ ਲਗਾਉਣ ਜਾਂਦਾ ਹੈ ਬਾਹਰਲੀਆਂ ਕੰਟਰੀਆਂ 'ਚ, ਸ਼ੋਅ ਲਗਾਉਣ ਦੇ ਲਈ ਸਿੰਗਰ ਨੂੰ ਉਸ ਦੇਸ਼ ਦੀ ਸਰਕਾਰ ਕੋਲ ਮਨਜ਼ੂਰੀ ਲੈਣੀ ਪੈਂਦੀ ਹੈ, ਜਿਸ ਨੂੰ ਕਿ ਪਰਮਿਟ ਕਿਹਾ ਜਾਂਦਾ ਹੈ। ਪਰਮਿਟ ਦੋਸਤੋ ਪ੍ਰਮੋਟਰ ਨੇ ਲੈਣਾ ਹੁੰਦਾ ਹੈ। ਤੇ ਬੱਬੂ ਮਾਨ ਸਾਹਿਬ ਜੀ ਨਾਲ ਕੀ ਹੋਇਆ ਕਿ ਬੱਬੂ ਮਾਨ ਦੇ ਪ੍ਰਮੋਟਰ ਨੇ 2-4 ਲੱਖ ਦੇ ਪਿੱਛੇ ਕੰਮ ਉਦਾਂ ਹੀ ਚਲਾਤਾ ਸੀ। ਦੋਸਤੋ ਸ਼ੋਅ ਦੇ ਬਾਅਦ ਬੱਬੂ ਮਾਨ ਸਾਹਿਬ ਜੀ ਨੂੰ ਇਮੀਗ੍ਰੇਸ਼ਨ ਵਾਲੇ ਲੈ ਗਏ। ਤੇ ਦੋਸਤੋ ਉਸ ਤੋਂ ਬਾਅਦ ਕੀ ਹੋਇਆ ਇਦਾਂ ਦਾ, ਤੁਸੀਂ ਆਪ ਸੁਣੋ ਬੱਬੂ ਮਾਨ ਦੇ ਮੂੰਹੋਂ। ਇਮੀਗ੍ਰੇਸ਼ਨ ਦਾ ਸੈਂਟਰ ਹੁੰਦਾ ਉੱਤੇ ਬੈਠੇ ਰਹੇ ਜੀ ਸਾਰੀ ਰਾਤ ਲੰਘੀ। ਉਹ ਮੈਂ ਕਿਹਾ ਕੋਈ ਹਿਸਾਬ ਕਿਤਾਬ ਦੱਸੋ ਯਾਰ, ਸਿਸਟਮ ਜਿਹਾ ਬਣਦਾ ਨਹੀਂ। ਮੁਲਕ ਆਪਣੇ ਵਰਗੇ ਹੋ ਰੱਜ ਕੇ ਕਹਿੰਦੇ ਵੀ ਹਿੰਦੁਸਤਾਨ ਦੀ ਅੰਬੈਸੀ ਤੋਂ ਕਹੋ ਇੱਕ ਵਾਰੀ ਵੀ ਅਸੀਂ ਗਰੰਟੀ ਲੈਂਦੇ ਹਾਂ ਉਹ ਆ ਜਾਓ। ਹਿੰਦੁਸਤਾਨ ਦੀ ਅੰਬੈਸੀ ਨੇ ਗਰੰਟੀ ਨਹੀਂ ਚੱਕੀ ਮੁਲਕਾ ਤੁਹਾਡਾ, ਤੁਹਾਡੀ ਉਹ ਗਰੰਟੀ, ਹਾਲਾਂਕਿ ਉਹਨਾਂ ਦਾ ਫਰਜ਼ ਬਣਦਾ ਸੀ। ਮੈਂ ਕਿਹਾ ਅਸੀਂ ਗਰੰਟੀ ਚੁਕਾਉਣੀ ਨਹੀਂ, ਤੁਸੀਂ ਚਲੋ ਜਿੱਥੇ ਜਾਣਾ ਲੈ ਜਾਓ। ਕਹਿੰਦੇ ਜੇ ਉੱਥੇ ਲੋਕਾਂ ਪਹੁੰਚਾਉਣਾ ਪਊ। ਮੈਂ ਕਿਹਾ ਚਲੋ, ਤਾਂ ਅੰਦਰ 5-10 ਮੁੰਡੇ ਆਪਣੇ ਖੜੇ ਸੀ, ਉਹਨੇ ਆਵਾਜ਼ ਮਾਰੀ ਕਹਿੰਦੇ ਬਾਈ ਜੀ ਆ ਜਾਓ ਕਰਦੇ ਕਰਾਉਂਦੇ। ਫਿਰ ਸਾਨੂੰ 11 ਵਜੇ ਫਿਰ ਬੰਦਿਆਂ ਨੇ ਪ੍ਰੈਸ਼ਰ ਪਾ ਕੇ ਉਹਨਾਂ ਦੇ ਲੋਕਲ ਜਿਹੜੇ ਕਾਉਂਸਲਰ ਸੀ ਘਵਾ ਕੇ ਸਾਨੂੰ 11 ਵਜੇ ਤਾਂ ਸਾਨੂੰ ਲੈ ਗਏ ਸੀ, ਬਾਕੀ ਮੁੰਡੇ ਫਿਰ ਅਸੀਂ ਸਵੇਰੇ ਲੈ। ਤੇ ਬਾਕੀ ਦੋਸਤੋ ਤੁਹਾਡਾ ਕੀ ਵਿਚਾਰ ਹੈ ਸਾਨੂੰ ਕਮੈਂਟ ਕਰਕੇ ਦੱਸਣਾ। ਜਿੱਦਾਂ ਹੀ ਹੋਰਾਂ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਨਾਲ ਲੱਗੇ ਬੈਲ ਦੇ ਆਈਕਨ ਦਬਾ ਲਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦੇਣਾ ਆਪਣੇ ਦੋਸਤਾਂ ਮਿੱਤਰਾਂ ਨਾਲ।